ਲੈ ਮਿੱਤਰ ਪਿਆਰਿਓ ਪੈਰਾਪੀਟੋ ਵਾਲਾ ਬਣਾ ਛੱਡੀ ਇੱਧਰੋਂ ਆ ਵੀ ਟੋਟਾ ਕੱਲ ਬਣਾਉਣਾ ਹੈ ਇੱਧਰੋਂ ਕਰ ਬੋਤਾਂ ਹੋ ਗਿਆ ਹੈ ਠੀਕ ਹੈ ਬਾਕੀ ਵੀ ਸੋਹਣਾ ਇੱਥੇ ਉਧਰ ਅਰਸ਼ ਲੱਗਾ ਪੁਆਇੰਟਿੰਗ ਕਰਨ ਇਹ ਭਾਰਤ ਦੇ ਸਾਰੇ ਜਾਣਦੇ ਹੀ ਹੋਣੇ ਕਿਉਂ ਪਾਕਿਸਤਾਨ ਤੋਂ ਠੀਕ ਹੈ ਜਿਹੜੇ ਪਾਕਿਸਤਾਨ ਬੰਦੇ ਫੋਲੋ ਕਰ ਲਿਓ ਇਹ ਸਾਡਾ ਅਰਸ਼ ਲੱਗਾ ਪੁਆਇੰਟਰ ਅਰਸ਼ ਕਿੱਦਾਂ ਠੰਡ ਨਹੀਂ ਲੱਗਣ ਦੀ ਠੰਡ ਆ ਗਈ ਦੁਬਾਰਾ ਫੇਰ ਹੈ ਨਾ ਅੱਜ ਠੀਕ ਹੈ ਅੱਜ ਮੌਸਮ ਚੰਗਾ ਹੈ ਨਾ ਨੰਦ ਨੇ ਨੰਦ ਸਹੀ ਗੱਲ ਹੈ ਅੱਜ ਠੀਕ ਹੈ ਨਾ ਅੱਖਾਂ 'ਚ ਪਾਣੀ ਨਹੀਂ ਆਣਾ ਜਿਹਦਾ ਤੇਰੇ ਮੌਸਮ ਵਧੀਆ ਅੱਜ ਹੈ ਨਾ ਸੋਹਣਾ ਵੀ ਯਾਰ ਅੱਜ ਸਹੀ ਵੈਦਰ ਹੋਇਆ ਨਹੀਂ ਤਾਂ ਕੱਲ ਬਹੁਤ ਠੰਡ ਸੀ ਭਰਾ ਹਰਿਆਣੇ ਤੋਂ ਨਵਾਂ ਆਇਆ ਹਰਿਆਣਾ ਇੱਕ ਪਾਕਿਸਤਾਨੀ ਇੱਕ ਪੰਜਾਬ ਇੱਕ ਸਪੇਨ ਹਰੇਕ ਕੰਟਰੀ ਦਾ ਬੰਦਾ ਅੱਜ ਕੰਮ ਕਰਦੇ ਆਪਣੇ ਕੋਲ ਲੈ ਵੀ ਅਸ ਲੱਗਾ ਪੌਂਟਿੰਗ ਮਾਰਨ ਸੋਹਣੀ ਸੋਹਣੀ ਵੱਡਾ ਆ ਗਿਆ ਚਾਹ ਲੈ ਕੇ ਉਧਰ ਸਪੈਨਿਸ਼ ਜਿੱਦਾਂ ਕਿੱਦਾਂ ਕਿ ਆਪਾਂ ਕਹਿ ਸਕਦੇ ਹਾਂ ਕਿ ਚਿੱਲ ਮੋੜ ਹੈ ਜਾਣੀ ਕਿ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਬ੍ਰਦਰ ਮੇਰਾ ਕੁਰਸੀ ਲੈ ਕੇ ਆਇਆ ਕਹਿੰਦਾ ਮੈਂ ਨਾ ਕੁਰਸੀ ਰੱਖਣੀ ਰੂਮ ਤੇ ਔਰ ਠੰਡਾ ਮੌਸਮ ਤੇ ਅੱਜ ਰੂਮ ਤੇ ਬਹਿ ਕੇ ਚਾਹ ਪੀ ਮੈਂ ਕੋਈ ਕੋਈ ਚੱਕਰ ਨਹੀਂ ਤੈਨੂੰ ਕੌਫੀ ਵੀ ਪਿਲਾਵਾਂਗੇ ਨਾਲ ਮੈਨੂੰ ਮਠਿਆਈ ਵਾਲਾ ਡੱਬਾ ਆ ਉਹ ਵੀ ਲੈ ਕੇ ਆਉਂਦੇ ਆ ਤੇ ਤੇ ਲੱਗੇ ਨੇ ਭਰਾ ਆਪਣੇ ਸਮਾਨ ਖਿੱਚਣ ਸਾਰਾ ਹੀ ਅੱਜ ਆਪਾਂ ਨਵੀਂ ਜਾਬ ਸ਼ੁਰੂ ਕੀਤੀ ਆਪਣੇ ਇੱਥੇ ਬਰੌਂਸ ਕਹਿੰਦੇ ਕੰਮ ਚੱਲਦੇ ਹੀ ਸੋਹਣੇ ਲੱਗਦੇ ਨੇ ਬੰਦੇ ਕੰਮ ਕਰਦੇ ਹੀ ਸੋਹਣੇ ਲੱਗਦੇ ਨੇ ਘਰ ਬੈਠਾ ਬੰਦਾ ਸਹੀ ਨਹੀਂ ਲੱਗਦਾ ਹੈਗਾ ਤੇ ਬਸ ਫਿਰ ਇਹੀ ਸੋਚ ਲੈ ਕੇ ਤੁਰੇ ਰਹਿੰਦੇ ਆ ਬੰਦਾ ਨਾ ਲੋਕ ਦਾ ਵੀ ਨਾਈਸ ਹੈ ਠੰਡੀ ਹਵਾ ਚੱਲਦੀ ਹੈ ਸਕੂਨ ਵਾਲੀ ਮੈਂ ਕੌਫੀ ਪਹਿਲਾਂ ਪੀਣੀ ਤੇ ਕੌਫੀ ਲੇਟ ਪੀਤੀ ਸੀਗਾ ਇੱਥੇ ਕੋਨੇ ਦੇ ਬੈਕਗ੍ਰਾਉਂਡ ਕੋਈ ਪੀਣੀ ਕੁਰਸੀ ਪਈ ਇੱਥੇ ਵੱਡਾ ਲੈ ਕੇ ਕੁਰਸੀ ਬੈਠਾ ਜਿੱਦਾਂ ਕਿੱਦਾਂ ਕਿ ਆਪਾਂ ਕਹਿੰਦੇ ਆ ਨਾ ਜਿੱਦਾਂ ਕਿੱਦਾਂ ਕਿ ਚਿੱਲ ਮੂਡ ਜ਼ਿਆਦਾ ਸਾਰੇ ਤੇ ਲਿਆ ਪਲਾਈਆਂ ਨਾ ਸਮਝ ਨਹੀਂ ਲੱਗਦੀ ਸਟਾਰਟਿੰਗ ਫਰੋਮ ਦੇਅਰ all the end ਮਿੱਤਰ ਪਿਆਰੇ ਦਵਾਈਆਂ ਖਾ ਕੇ ਡਾਈਟਿੰਗ ਕਰਕੇ ਨਹੀਂ ਭਾਰ ਘਟਦੇ ਭਾਰ ਇੱਦਾਂ ਘਟਦੇ ਨੇ ਵੇਖਦੇ ਪਏ ਹੋ ਜੇ ਬੰਦਿਆਂ ਨੇ ਭਾਰ ਘਟਾਉਣਾ ਤੇ ਜ਼ੋਰ ਲਾ ਕੇ ਭਾਰ ਘਟਾਉਣਾ ਜਨਾਨੀਆਂ ਤਾਂ ਦਵਾਈਆਂ ਖਾ ਕੇ ਡਾਈਟਿੰਗ ਕਰਕੇ ਭਾਰ ਨਹੀਂ ਘਟਾਉਣਾ ਠੀਕ ਹੈ ਏਦਾਂ ਸਰੀਰ ਬਣਾਉਂਦੇ ਆਪਾਂ ਵੇਖਦੇ ਪਏ ਜਿੰਮ ਹੋ ਰਹੀ ਏ ਏਦਾਂ ਸਰੀਰ ਬਣਦੇ ਨੇ ਜਿੰਮਾਂ 'ਚ ਜ਼ੋਰ ਮਾਰ ਕੇ ਨਹੀਂ ਬਣਦੇ ਏਦਾਂ ਭਾਰ ਘਟਦਾ ਏ ਠੀਕ ਹੈ ਦਵਾਈਆਂ ਖਾਣ ਨਾਲ ਨਹੀਂ ਭਾਰ ਘਟਦੇ ਮਿੱਤਰ ਪਿਆਰੇ ਆ ਸ਼ੇਵਲੋ ਤੋਂ ਪਲਾਈਆਂ ਖਿੱਚਣ ਆਪਾਂ ਓ ਮਾਈ ਗੁੱਡਨੈਸ ਠੰਡੀ ਠੰਡੀ ਹਵਾ ਓ ਮਾਈ ਗੁੱਡਨੈਸ ਉਹ ਪਰਾਂ ਕਰ ਲਿਆ ਕਰੋ ਮਰ ਜੀ ਆਹੋ ਮਿੱਤਰ ਪਿਆਰਿਓ ਅੱਜ ਦਿਨ ਹੈਗਾ ਸੋਮਵਾਰ ਦਾ ਤੇ ਆਪਾਂ ਪਹੁੰਚ ਗਿਆ ਕੰਮ ਤੇ ਦੋ ਸਪੈਨੇ ਨਿਕਲਾ ਤੇ ਦੋ ਸਪੈਨੇ ਥੱਲੇ ਨੇ ਸਮਾਨ ਕੱਢਦੇ ਆ ਠੀਕ ਹੈ ਤੇ ਵਧੀਆ ਮੌਸਮ ਹੈ ਚਿੱਲ ਵੈਦਰ ਹੈ ਕਹਿੰਦੇ ਚਿੱਲ ਵੈਦਰ ਉਹ ਚੀਜ਼ ਹੋਈ ਅੱਜ ਜਿੱਦਾਂ ਕਿੱਦਾਂ ਕਿ ਆਪਾਂ ਕਹਿ ਸਕਦੇ ਕਿ ਚਿੱਲ ਵੈਦਰ ਅਮਰੀਕਾ ਦਾ ਨਿਊ ਯਾਰਕ ਸਿਟੀ ਦਾ ਤੇ GRS ਤੇ ਮੈਂ ਕਿੱਦਾਂ ਲੱਗਾ ਸੋਹਣਾ ਲੱਗਣੇ ਮੈਂ ਇਹ ਕੱਲ ਹੈਗੀ ਪਾਰਟੀ ਖਾ ਕੇ ਫੈਮਲੀ ਪਾਰਟੀ ਖਾ ਕੇ ਚੱਲਦੇ ਨਾ ਉਹ ਰੂਹ ਵਧੀਆ ਚੜਿਆ ਰਹਿੰਦਾ ਬੰਦੇ ਨੂੰ ਸਰੂਰ ਕਹਿੰਦੇ ਨਾ ਪੈਨ ਉੱਪਰ ਆ ਗਏ ਨੇ ਚਾਰ ਸਪੈਨੇ ਆਏ ਨੇ ਇੱਕ ਆ ਆਇਆ ਉਧਰ ਆਪਣਾ ਨਿੱਕਾ ਭਾ ਉਧਰ ਆਪਣੇ ਪਾਕਿਸਤਾਨੀ ਵੀਰ ਆਪਣੇ ਹਾਂ ਧਿਆਨ ਨਾਲ ਖਿੱਚੀ ਹਵਾ ਚੱਲਣ ਦੀ ਅੱਛਾ ਹਾਂ ਆਹੋ ਧਿਆਨ ਨਾਲ ਲੈ ਮਿੱਤਰ ਪਿਆਰਿਓ ਥੱਲੋਂ ਪਲਾਈ ਖਿੱਚਣੀ ਉੱਪਰ ਦੀ ਤੇ ਵਿਊ ਵੇਖੋ ਯਾਰ ਸੋਹਣੀ ਚੀਜ਼ ਬਣੀ ਨਾ ਠੰਡੀ ਠੰਡੀ ਹਵਾ ਚੱਲਣ ਦੀ ਹੈ ਤੇ ਕੰਮ ਕਰਨ ਦਾ ਵੀ ਇੱਥੇ ਮਜ਼ਾ ਹੀ ਆਣਾ ਹੈ ਨੀ ਮੈਂ ਤੁਰਿਆ ਆਂਦਾ ਬੰਬ ਲਗਾ ਮੇਰੇ ਪੈਰਾਂ ਵਿੱਚ ਭੁਚਾਲ ਅੱਗੇ ਨੀਆਂ ਦਾ ਗਾਣਾ ਅੱਗੋਂ ਮੈਂ ਨਾ ਸੁਣ ਕੇ ਵੇਖਣਾ ਵਾ ਤਾਂ ਠੀਕ ਹੈ ਪਰ ਮੌਸਮ ਬਹੁਤ ਘੈਂਟ ਹੋਇਆ ਅੱਜ ਕਾਪਾ ਲੱਗਾ ਹੈ ਠੀਕ ਹੈ ਉਧਰੋਂ ਥੱਲੇ ਪਲਾਈਆਂ ਖਿੱਚਣ ਲੱਗੇ ਨੇ ਇੱਥੋਂ ਹੁਣ
ਤੇ 2 ਪਸ਼ਪੈਨੇ ਆਏ ਨੇ ਨਾਲ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ? ਲੈ ਮਿੱਤਰੋ, ਆਪਾਂ ਆ ਗਿਆ ਕੰਮ ਤੇ। ਅੱਜ ਬਰੋਂਸ ਕੰਮ ਕਰਨ ਲੱਗੇ ਆ। ਪੈਰਾਫੁੱਟਬਾਲ ਜਿਹੜੀ ਹੈ ਬਣਾ ਰਹੀ ਹੈ 2-2 ਫੁੱਟ ਨਵੀਂ, ਤੇ ਗੈਂਗ ਆਪਣੀ ਆ ਗਈ ਹੈ, ਚੱਲ ਗਈ GS ਦੀ ਟੀਮ ਆ ਗਈ ਹੈ, ਤੇ ਸਾਰੀ 2-2 ਫੁੱਟ ਸਾਰੇ ਬਣਾ ਲਈ ਹੈ। ਤੇ ਵੀਡੀਓ ਨਾਲ ਤੱਕ ਜੁੜੇ ਰਿਹਾ ਕਰੋ, ਸਾਰੀ ਵੀਡੀਓ ਵੇਖਿਆ ਕਰੋ, ਤੇ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਲੈ ਵੀ ਆਪਾਂ ਖਾਣ ਲੱਗੇ ਆ ਬਾਰਬੀਕਿਊ ਚਿਕਨ ਦੇਸੀ ਸਟਾਈਲ। ਵਾਓ, Yeah? What are you getting? Medium or large? well done. Medium? No, what size? Medium or large? No, large. Large? Yeah, how much is it? 20. And the medium? 15. Which one is the large and medium? Which one? That's the medium. Okay. And the large? ਆ ਵੇਖਦੇ ਵੀ ਕਿੱਡਾ ਸੋਹਣਾ ਵਿਊ ਬਣੇ ਆ। ਆਹ ਚੀਜ਼ਾਂ ਸਾਡੀ ਕਿਸਮਤ 'ਚ ਹੈਗੀਆਂ ਨੇ, ਵੇਖੀ ਜਾਂਦੇ ਆ, ਰਾਈਟ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ? ਆਈ ਹੋਪ ਸਾਰੇ ਤੁਸੀਂ ਠੀਕ ਹੋਵੋਗੇ, ਤੇ ਵੈਲਕਮ ਟੂ ਮਾਈ ਚੈਨਲ। ਤੇ ਲੋ ਵੀ ਆਪਾਂ ਆ ਗਏ ਕੰਮ ਤੇ। ਅੱਜ ਆਪਾਂ ਇੱਦਾਂ ਦਾ ਕੰਮ ਸ਼ੁਰੂ ਕਰਨ ਲੱਗੇ ਆ, ਤੇ ਪੈਰਾਫੁੱਟਬਾਲ ਬਣਾਉਣ ਲੱਗੇ ਆ। ਤੇ ਬੰਦੇ ਕੰਮ ਤੇ ਅੱਜ 6 ਜਣੇ ਆਏ ਨੇ, 2 ਮਿਸਤਰੀ ਆਏ ਨੇ, ਤੇ ਨਾਲ 3 ਹੈਲਪਰ। ਇਹਦੇ ਕੋਲ ਲੱਗਾ ਇੱਕ ਸੀਮੈਂਟ ਲਾਉਣ, ਤੇ ਉਹ ਆਪਾਂ ਸਕਾਫਲ ਨੀਵਾ ਕਰਨ ਲੱਗੇ ਆ। ਤੇ ਹਰਸ਼ ਥੱਲੇ ਗਿਆ ਸਮਾਨ ਲੈਣ ਵਾਸਤੇ, ਤੇ ਵੱਡੇ ਨੇ ਮੈਂ ਤੂੰ ਗੱਡੀ ਦਾ ਧਿਆਨ ਰੱਖ ਕੇ ਨਾ ਵੀ ਟਿਕਟ ਲੱਗਦੀ ਕੋਈ ਸਾਨੂੰ, ਰਾਈਟ। ਮੌਸਮ ਵੀ ਅੱਜ ਘੈਂਟ ਵੈਸੇ, ਅੱਗੇ ਬੰਦੇ ਕੰਮ ਕਰ। ਆ ਤੂੰ 12 ਬੰਨੀ ਜਾਣੇ ਨਾ, ਗੱਠ ਮਾਰ ਲੈ ਪਹਿਲਾਂ ਭਾਜੀ, ਗੱਠ ਮਾਰ ਲੈ, 12 ਬੰਨੀ ਜਾਣੇ। ਨੋ ਲੋ ਕਿ ਲੀ ਵੇ ਆਕੀ ਨਿੱਕੇ ਟਾਈਆਂ ਲਾਈ ਜਾਣੀਆਂ। ਅੱਛਾ, ਮੈਂ ਪੁੱਛਦਾ ਵਾਂ ਡਰਿਲ ਨਾਲ ਲਾਣੀ ਕਿੱਦਾਂ ਲਾਣੀ ਹੈ? ਫਿਰ ਉਦਾਂ ਹੀ ਲਾਣੀ ਹੈ। ਕੀ ਲੈਣਾ? ਇੱਟਾਂ ਸੀਮੈਂਟ? ਉਹ ਮੀਗੋ ਲੂਸੀ ਕੀ ਹੁੰਦਾ ਸੀਮੈਂਟ? ਯਾਰ ਬੰਦੇ ਲਾ ਕੇ ਸੀਮੈਂਟ ਲਾਣ, ਇੱਟਾਂ ਮੀਗੋ ਬ੍ਰਿਕ। ਓਕੇ, ਇੱਟਾਂ ਲਾ ਕੇ ਕਰਦੇ ਕਿ ਥੱਲੇ ਫੜਾ ਦੇ? ਮੈਂ ਕਹਿੰਦਾ ਇਹਦੇ ਉੱਪਰ ਰਖਾ ਲਾ, ਕੰਧ ਦੇ ਅੰਦਰਲੀ ਦੇ, ਅੰਦਰਲੀ ਕੰਧ। ਆਹੋ ਇੱਥੇ ਰਖਵਾਲਾ ਹਨਾ, ਚੁੱਕੀ ਜਾਣਗੇ। ਲੈ ਵੀ ਮਿੱਤਰ ਪਿਆਰੇ, ਅੱਜ ਕਰਦਾ ਕਿ ਪੈਰਾਫੁੱਟਬਾਲ ਸ਼ੁਰੂ। ਹਾਂ ਨਹੀਂ, ਇੱਥੇ ਮੈਂ ਸੀਮੈਂਟ ਇੱਟਾਂ ਲਿਖਵਾ ਦਾ, ਇੱਕ ਵਾਰੀ ਬੈਲਟ ਮੰਗਾਓ ਫਿਰ। ਓਕੇ, ਕਿਆ ਕਰੀਏ, ਕੰਧ ਸਿੱਧੀ ਜਾਣੀ ਚਾਹੀਦੀ ਮੇਰਾ ਭਰਾ। ਸ਼ਾ ਆਹ ਨਹੀਂ ਕਿ ਤੁਹਾਡੀ ਆਪੂ ਅੱਗੋਂ ਸਿੱਧੀ ਜਾਣੀ ਚਾਹੀਦੀ, ਸਮਝਿਆ ਮੇਰੀ ਗੱਲ? ਲੱਗੇ ਇੱਟਾਂ ਫੜਾਉਣ, ਲੱਗਾ ਸੀਮੈਂਟ ਲਾਉਣ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਤੇ ਲੋਕ ਵੀ ਆਪਾਂ ਗਏ ਕੰਮ ਤੇ, ਪੈਰਾਫੁੱਟਬਾਲ ਸ਼ੁਰੂ ਕਰ ਛੱਡੀ। ਅਰਸ਼ੋ ਸੀਮੈਂਟ ਲਾਉਂਦੇ ਆ, ਝੀਗਾ ਪਾਇਆ ਉੱਧਰ ਨਿੱਕਾ, ਉੱਧਰ ਦੂਸਰੀ ਆਪਾਂ ਸਪੈਨਿਸ਼, ਤੇ 2 ਜੀ ਉੱਧਰ ਲੱਗੇ ਸੀਮੈਂਟ ਲਾਉਣ। ਤੇ ਅੱਜ ਦਾ ਕੰਮ ਬਣਾਦਾ। ਓਕੇ, ਲੈ ਵੀ ਇੱਟਾਂ ਤਰੇਲ ਕਰਨ ਦੇ ਨੇ, ਕਹਿੰਦਾ ਇੱਟਾਂ ਕਿੰਨੀਆਂ ਇੱਟਾਂ ਚਾਹੀਦੀਆਂ ਨੇ। ਉਹ ਪੀ ਬਾਕਰ ਸੀਮੈਂਟ ਦੀ ਲੂਸੀ ਸੀਮੈਂਟੋ ਇੱਧਰ ਸਕਾਊਟ ਐਡ ਕਰਦੇ ਇੱਕ ਵਾਰੀ ਕਰਦੇ ਨੇ ਮਿੱਤਰ ਪਿਆਰੇ। ਕਿਉਂ? ਹਾਂ ਮਿਗੋ 2 ਫੀਲ ਦਾ ਬਾਕੀ, ਹਾਂ ਬਾਕੀ ਰੋਕੇ ਯਾਰ, ਕਿਉਂਕਿ ਭਾ ਥੱਲੇ ਸਪੋਰਟ ਵੀ ਨਹੀਂ ਹੈਗੀ। ਨਹੀਂ ਹੈ ਹੈਗੇ ਵੀ ਪੋਲਰ ਟਾਈਆਂ, ਠੀਕ ਹੈ ਵਿਦ ਐਂਕਰਸ। ਵੀ ਆ ਗਿਆ ਅੱਜ, ਇੱਥੇ ਰੌਣਕ ਮੇਲਾ ਚੱਲਣਾ ਸਾਡਾ ਅੱਜ ਮਿੱਤਰ ਪਿਆਰੇ, ਇੱਥੇ ਹੀ ਰੌਣਕ ਮੇਲਾ ਚੱਲਣਾ ਹੈ। ਆ ਲੱਗਿਆ, ਮੈਂ ਕਿਹਾ ਅਜੇ ਤੱਕ ਤੂੰ ਇੱਧਰ ਕੰਪਲੀਟ ਕਰ ਲੈ, ਤੇ ਉਧਰੋਂ ਬਾਅਦ ਚ ਆਪਾਂ ਕਰ ਲੈਂਦੇ ਆ। ਉਧਰ ਹਰਸ਼ ਨੂੰ ਗਰਮੀ ਆ ਗਈ, ਹਰਸ਼ ਚ ਗਰਮੀ ਆ ਗਈ, ਮੰਮੀ ਆ ਗਈ ਹਰਸ਼ ਚ ਗਰਮੀ। ਮੈਂ ਕਿਹਾ ਇੱਕ ਇੱਟਾਂ ਇਕੱਠੀਆਂ ਕਰਾ ਦਾਂ ਨਾ, ਤੇ ਬਾਅਦ ਵਿੱਚ ਪਹਿਲੇ ਭੇਜ ਦੇਣਾ ਥੱਲੇ। ਮਿਸਤਰੀ ਕਹਿੰਦਾ ਇੱਟਾਂ ਤਰੌਂਕਾ ਮਾਰਦੇ, ਚੰਗੀ ਤਰ੍ਹਾਂ ਪਤਾ ਲੱਗਦੇ ਇੱਟ ਲੱਗਣ ਦੀ ਅੱਜ। ਅਨਕੋ ਇੱਟ ਖੜੀ ਰੱਖਾ ਨਾ, ਲਾਈਕ ਦਿਸ, ਨੋ ਲਾਈਕ ਦਿਸ, no, do the other side like this, stand, yeah। ਉਹਦਾ ਦੂਜੀ ਤਰ੍ਹਾਂ ਪ੍ਰੈਸ਼ਰ ਘਟਾਇਆ, ਪ੍ਰੈਸ਼ਰ ਘਟਾ ਨਹੀਂ, ਉਹ ਥੱਲੇ ਛਿੱਟੇ ਪੈਣੇ ਸਾਰੇ।
ਕੰਮ ਤੇ ਬੰਦੇ ਜ਼ਿਆਦਾ ਆਏ ਹੋਣ ਨਾ ਫੇਰ ਹੀ ਮਜ਼ਾ ਆਉਂਦਾ ਕੰਮ ਕਰਨ ਦਾ। ਉਦਾਂ ਸੁਸਤੀ ਪੀ ਜਾਂਦੀ ਹੈ। ਰੌਣਕ ਮੇਲਾ ਲੱਗਾ ਹੋਵੇ ਤਾਂ ਫੇਰ ਹੀ ਹੈ। ਅੱਜ ਥੋੜੀ ਆਪਾਂ ਲੇਟ ਹੋ ਗਏ। ਮੈਂ ਉੱਠਿਆ ਲੇਟ 6:30 ਮੈਂ ਉੱਠਿਆ, ਫਿਰ ਵੱਡਾ 6:45 ਵੱਡਾ ਉੱਠਿਆ, ਪਰ ਆਪਾਂ ਟਾਈਮ ਨਾਲ ਪਹੁੰਚ ਗਏ। ਪਰ ਹੈਗਾ ਅਰਸ਼ਦ ਦੀ ਨਿੱਕੇ ਦੀ ਟਾਈਮ ਨਾਲ ਪਹੁੰਚ ਗਏ ਸੀ। ਉਹ ਤਾਂ ਚੀਕਾ ਭਾ ਇਹਨੇ ਕਹਿੰਦਾ ਤੂੰ ਡਰੈਸ ਨਹੀਂ ਸੈਂਡ ਕੀਤਾ, ਨਹੀਂ ਤਾਂ ਅੱਜ ਕੈਂਸਲ ਹੋ ਗਿਆ ਸੀ। ਮੈਨੂੰ ਤਾਂ ਡਰੈਸ ਸਵੇਰੇ ਯਾਦ ਆਇਆ ਸੈਂਡ ਕਰਨਾ ਹੈ। ਜਦੋਂ ਮੈਂ ਉੱਠਿਆ ਮੈਂ ਕਿਹਾ ਉਹਨੂੰ ਪਤਾ ਨਹੀਂ ਜਾਣਾ ਕਿੱਥੇ ਐਡਰੈਸ। ਆਹੋ ਯਾਰ ਉਹ ਨਹੀਂ, ਜਦੋਂ ਮੈਂ ਉਹ ਜਿਮ ਜਾਣ ਲੱਗ ਮੇਰੇ ਦਿਮਾਗ 'ਚ ਮੈਂ ਕਰਨਾ ਵਿੱਕੀ ਨੂੰ ਕਹਿੰਦਾ ਮੇਰੇ ਦਿਮਾਗ 'ਚੋਂ ਨਿਕਲ ਗਿਆ ਸੀ। ਨਹੀਂ ਮੌਸਮ ਚੰਗਾ ਵਧੀਆ ਹੋ ਗਿਆ। ਵਧੀਆ ਕੀਤਾ। ਕੱਲ ਸਵੇਰੇ ਤੋਂ ਗੇੜੇ ਲਾ ਲਏ 3 ਗਿੱਟਾਂ ਦੇ ਹਨਾ, ਚੜ ਗਈ ਵਧੀਆ। ਹੁਣ ਪਹਿਲਾਂ ਸੈਰ ਸੀ ਮੁਝ ਚੜਵਾ ਦਈਏ ਹਨਾ ਹੈ। ਓਕੇ ਕੀ ਲੈਣਾ ਉਹ ਯਾਰ ਲੈ ਵੀ ਮਿੱਤਰ ਪਿਆਰਿਓ 2 ਵਾਰ ਲਾ ਛੱਡੇ ਟਿੱਕੇ ਪਾ ਤੁਹਾਡੇ ਨੇ। ਟੋਟਲ ਟਿੱਕਾ ਵੀ ਆ ਗਿਆ ਫਾਈਨਲੀ ਸਾਡੇ ਕੋਲ। ਧੁੱਪ ਸਿੱਧੀ ਪੈਂਦੀ ਅੱਖਾਂ 'ਚ ਦੇਤੀ ਆਹੋ, ਕਿਉਂਕਿ ਅੱਗੂ ਉੱਪਰ ਆ ਕੇ ਜ਼ਿਆਦਾ ਸੀਮੈਂਟ ਲੱਗਣਾ। ਉੱਪਰ ਆ ਕੇ ਜੇ ਉਹ ਕੀ ਚੀਜ਼ ਹੈ ਉਹ ਐਂਕਰ ਕਿਤੇ ਬਾਲਟੀ ਜੀ ਹੋਣੀ ਐਂਕਰ ਲਾਣਾ ਤੇ ਟਾਈਮ ਨਾਲ ਕਿਤੇ ਨਾ ਕੰਮ ਤੇ ਹੋਲਡ ਰਹੇ। ਲਿਕਰ ਦਾ ਹੱਥ ਦੁਖਣ ਲੱਗ ਪਿਆ, ਕਹਿੰਦਾ ਸੀਮੈਂਟ ਬੜਾ ਜ਼ਿਆਦਾ ਕੀਤਾ ਹੈ ਡਾਈਟ ਢਿੱਲਾ ਕਰਦੇ ਨੇ। ਕਹਿੰਦਾ ਸੀਮੈਂਟ ਥੋੜਾ ਪਾਣੀ ਪਾ ਵਿੱਚ, ਬੰਦੇ ਦਾ ਹੱਥ ਦੁਖਦਾ ਕਾਠੀ ਮਾਰਨ ਲੱਗੇ। ਕਿੱਥੇ ਤੇਰੇ ਹੈਗੇ ਨਾ ਮਾਰ ਨਾਲ ਕੱਢੀ ਜਾ ਹੈ। Yeah. Why you want it? Yeah. ਆ ਲੱਗਾ ਨਿੱਕਾ ਪੁਆਂਟੀ ਮਾਰਨਾ। ਨਿੱਕੇ ਪੁਆਂਟੀ ਕੀਤਾ ਰੇ ਵਜੇ ਪਤਾ ਲੱਗ ਜੇ ਕਿ ਕੰਮ ਕੀਤਾ ਇੱਥੇ। ਕਿਉਂ ਵੀ ਭਾ ਮੈਂ ਪੁਆਂਟੀ ਸੋਹਣੀ ਮਾਰੀ, ਪੁਆਂਟੀ ਦੀ ਲੁੱਕ ਬਣਨੀ ਸਾਰੀ। I'm at the tea time. You follow my account or no? YouTube? You follow, subscribe my channel on YouTube? You did, eh? You? Where your phone? YouTube. No. No sandwich for me? I don't know. My brother went there because he was thinking maybe you not came. No, I did. He saw me. Okay, I will let them. You subscribe my channel? I gotta call Gary because the engineer doesn't want to weld it. Channel ਮੈਂ ਕਿਹਾ ਚੈਨਲ ਸਬਸਕ੍ਰਾਈਬ ਕਰਾ ਪਹਿਲਾਂ ਇਹਨਾਂ ਕੋਲ। YouTube. Good. Yo, Gary, I was just talking ਇਹ ਆਪਣੇ ਪੱਕੇ ਸਪੈਨੇ ਨੇ। ਅਰਸ਼ ਨੂੰ ਮੈਂ ਕਿਹਾ ਨਾਲ ਸਫਾਈ ਮਰੀ ਜਾ, ਆਪਾਂ ਸਾਫ਼ ਕਰਦੇ ਜਾਣ ਲੱਗੇ ਕੋਈ ਖਲਾਰਾ ਨਾ ਰਵੇ ਇੱਥੇ। ਆਹੋ ਸਪੈਨਾ ਲੱਗਿਆ ਤੇ ਇਹਨਾਂ ਦੀ ਹੈਲਪ ਕਰਨਾ। ਆਏ ਥੱਲੇ 4 ਸਪੈਨੇ ਹੋਰ ਆ ਗਏ ਨੇ, ਉਹ ਲੱਗੇ ਡਿਲੀਵਰੀ ਕਢਾਉਣ। ਹੁਣ ਕੱਪ 2 ਰੱਖੇ ਨੇ, ਅਸਲ ਰਾਈ ਜਾਂਦਾ ਉਹ ਪਾਈ ਜਾਂਦਾ ਸੀਮੈਂਟ, ਇੱਕ ਉਹ ਲਈ ਜਾਂਦੇ ਉਧਰ ਸਪੈਨੇ। ਤੇ ਰੌਣਕ ਲੱਗੀ ਕੰਮ 'ਚ ਪੂਰੀ। ਉਧਰ ਵੱਡਾ ਸਾਡਾ ਲੱਗਾ ਹੈ, ਠੀਕ ਹੈ। ਮੈਂ ਚੈੱਕ ਕਰਾ ਦੇ ਵੱਡੇ ਕੋਈ ਸਾਰਾ ਕੰਮ ਸਾਫ ਸਫਾਈ ਜਿਹੜੀ ਹੋ ਜੀ ਆਪਣੇ। ਇੱਧਰ ਆ ਲੱਗੇ ਨੇ। YouTube, you have YouTube? Okay, you have YouTube? ਹਾਂ ਅੱਛਾ, ਪਹਿਲੇ ਸਾਰਿਆਂ ਨੂੰ ਮੈਂ ਕਿਹਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਦੇਖੀ ਆਪਣੀ ਜਾ ਕੇ। ਸੈਣ ਬੜੀ ਲਿਆ ਦੇ ਉੱਤੇ, ਸੈਣ ਚੰਗੀ ਆ ਸਾਰੀ ਉੱਪਰ ਚੜ੍ਹਨੀ। ਆ ਫੋਨ ਫੜ ਕੇ ਚੈਨਲ ਸਬਸਕ੍ਰਾਈਬ ਕਰ। ਯੋ ਵੇਜ ਫੋਨ ਵੇਜ ਫੋਨ ਹਾਂ ਸਬਸਕ੍ਰਾਈਬ। No, give me.
ਨਹੀਂ ਠੀਕ ਆਪਣੀ ਸਿੱਧੀ ਜਾਣੀ ਚਾਹੀਦੀ ਹੈ। ਆਹ ਲੈ ਆ ਟਿਕ ਅੰਦਰ ਦੇਖਣਾ ਰੋੜਾ ਜਿਹਾ ਪਰ ਉਹ ਆਹੋ ਮੈਂ ਚਾਹੋ ਹੋ ਗਿਆ ਸਿਮਰ ਦੇ ਇੱਕ ਥਾਂ ਦੇ ਭਾਰ ਪਤ ਕੱਢੇਗਾ ਫਿਰ ਮੁੜ ਕੇ ਹੈ ਸਾਰੇ ਬਿੱਲ ਲੱਗਦੇ ਨੇ ਆਹੋ ਲੇਕਿਨ ਨਹੀਂ ਮੇਰੀ ਵੇਖਦੇ ਵੇ ਕਿੱਡਾ ਸੋਹਣਾ ਵਿਊ ਬਣਿਆ ਹੈ। ਆਹ ਚੀਜ਼ਾਂ ਅਸੀਂ ਵੇਖ ਸਕਦੇ ਹਾਂ ਸਾਡੀ ਕਿਸਮਤ ਨੇ ਕੰਸਟਰਕਸ਼ਨ ਵਾਲਿਆਂ ਦੀ ਦੇਖਦੇ ਹੋ। ਹੁਣ ਆਹ ਕੰਮ ਸ਼ੁਰੂ ਕਰਨਾ ਪੈਰਾਪਿਟ ਵਾਲ ਬਣਾਉਣੀ ਆਪਾਂ ਸਾਰੀ ਠੀਕ ਹੈ ਤੇ ਫਿਰ ਤੁਹਾਨੂੰ ਦਿਖਾਵਾਂਗੇ ਇੱਥੇ ਦਾ ਵਿਊ। ਲੈ ਮਿੱਤਰ ਪਿਆਰਿਓ ਉਹ ਬੈਲਟਾਂ ਲਿਆਂਦੀਆਂ ਨੇ ਆ ਕੱਚੇ ਦੀ ਇਧਰ ਡੈਮੋ ਪੈਰਾਪਿਟ ਵਾਲ ਇੱਧਰ ਬੰਦੇ ਲੱਗੇ ਨਾ ਹਵਾ ਚੱਲਣ ਦੀ ਵੈਸੇ ਅੱਜ ਉਹ ਜਾ ਰਿਹਾ ਅਣਕਾ ਨਹੀਂ ਉਹ ਲੱਭੀ ਮੈਨੂੰ ਉੱਥੋਂ ਇੱਕ ਦੋ ਨਹੀਂ ਮੈਂ ਚੈੱਕ ਕਰਦਾ ਟਰੱਕ 'ਚ ਮੈਂ ਚੱਲਾਂ ਵਾ 1 ਘੰਟੇ ਦਾ ਮੈਂ ਵੈਨ ਠੀਕ ਕਰਵਾਉਣੀ ਕੱਲ ਆਪਾਂ ਕੰਕਰੀਟ ਦਾ ਕੰਮ ਕਰਨਾ ਕੱਲ ਗੁੱਡ ਹੋ ਗਿਆ। ਲੈ ਵੀ ਮਿੱਤਰ ਪਿਆਰਿਓ ਇਹ ਭਰਾ ਵੀ ਹੈਗਾ ਪਾਕਿਸਤਾਨ ਤੋਂ ਇਹ ਵੀ ਸਾਡੇ ਮਾਰਗ ਦਾ ਭਨੇਵਾ ਏ ਤੇ ਉਧਰ ਉਹ ਸਾਡਾ ਭਨੇਵਾ ਇੱਧਰ ਆ ਓਏ ਭਾਂਜਿਆ ਕਿੱਧਰ ਆ ਜੋ ਭਨੇਵੇ ਘੇਰੇ ਨੇ ਭਨੇਵੇ ਅੱਜ ਦੋਵੇਂ ਭਨੇਵੇ ਘੇਰੇ ਰਹੇ ਨੇ ਇਹ ਸਾਡੇ ਪਾਕਿਸਤਾਨੀ ਵੀਰ ਜਿਹਨੂੰ ਲੋਕ ਟਾਈਮ ਜਾਣਦੇ ਆ ਉਹਨਾਂ ਦਾ ਭਨੇਵਾ ਏ ਤੇ ਇਹ ਸਾਡਾ ਭਨੇਵਾ ਇੱਧਰ ਆ ਪਰ ਪਤਾ ਲੱਗੇ ਤੇ ਹੁਣ ਜਾਣ ਕਿ ਕੰਮ ਤੇ ਭਨੇਵੇ ਇਕੱਠੇ ਹੋਣ ਕੋਸ਼ਿਸ਼ ਕਰਨੀ ਮੈਂ ਜਿੰਨੇ ਮੇਰੇ ਰਿਸ਼ਤੇ ਭਾਂਜੇ ਨੇ ਨਾ ਇਹੀ ਕੰਮ ਜਵਾਰਦੇ ਨੇ ਕਿ ਪਤਾ ਲੱਗ ਜੇ ਭਾਂਜਿਆਂ ਦੀ ਕਿ ਕੰਪਨੀ ਚੱਲਣ ਦੀ ਏ ਤੇ ਭਾਜੀ ਪਹਿਲਾ ਦਿਨ ਸਾਡੇ ਨਾਲ ਤੇ ਆਈ ਹੋਪ ਇਨਸ਼ਾਅੱਲਾ ਕਹਿੰਦੇ ਮਿਲਦੇ ਲਾਵਾਂਗੇ ਹੁਣ ਆਪਾਂ ਲੈ ਵੀ ਮਿੱਤਰ ਪਿਆਰਿਓ ਚਾਚੇ ਮੁੰਡੇ ਸਾਡਾ ਸਗਨ ਹੋਏ ਤੇ ਮੈਂ ਚੱਲ ਅੱਜ ਕੰਮ ਤੇ ਨਾ ਡੱਬਾ ਲੈ ਕੇ ਚੱਲਦੇ ਆ ਤੇ ਬੰਦੇ ਆਪਣੇ ਦਾ ਮੂੰਹ ਮਿੱਠਾ ਕਰਾਈਏ ਤੇ ਪਹਿਲਾਂ ਮੈਂ ਵੱਡੇ ਦਾ ਕਰਾ ਰਹਾ ਉਹ ਬੈਠਾ ਇਹਨੂੰ ਮੈਂ ਠੰਡ ਬਹੁਤ ਲੱਗਦੀ ਵੇਖਦੇ ਕੋਈ ਟਰੱਕ ਹੀ ਬੈਠਾ ਹੈ ਇਹਨੂੰ ਮੈਂ 36 ਵਾਰੀ ਗਿਆ ਟਰੱਕ 'ਚ ਨਹੀਂ ਬਹਿਣਾ ਬਾਹਰ ਖੜਨਾ ਬੰਦਾ ਨਹੀਂ ਹੈਗਾ। ਹਲੋ ਮੂੰਹ ਮਿੱਠਾ ਕਰਨਾ ਆ ਵੀ ਮੈਂ ਸਾਰੇ ਬੰਦਿਆਂ ਪਹਿਲਾਂ ਮੂੰਹ ਮਿੱਠਾ ਕਰਾਉਣਾ ਆਪਣੇ ਵੀਰਾਂ ਦਾ ਠੀਕ ਹੈ ਕਣ ਮੂੰਹ ਮਿੱਠਾ ਕਰੋ ਪਹਿਲਾਂ ਸਗਨ ਹੋਇਆ ਰਿਸ਼ਤਾ ਆਇਆ ਏ ਹਾਂਜੀ ਬੜੋ ਓਕੇ ਲੈ ਮੈਂ ਉੱਥੇ ਜਾਇਆ ਇੱਕ ਵਾਰੀ ਫਿਰ ਮਿਲਦੇ ਆ। ਕੀ ਨਾਮ ਭਾਈ ਤੁਹਾਡਾ ਤੇਰਾ ਨਾਂ ਕੀ ਭਾਜੀ ਸਲੀਮ ਵਸੀਮ ਠੀਕ ਹੈ। ਲੈ ਵੀ ਆਪਣਾ ਬਾਤ ਥੋੜਾ ਪੱਕ ਦਾ ਭਰਾ ਹੋਣਾ ਹੈਗਾ ਇਹ ਕਹਿੰਦੇ ਜੀ ਆਪ ਚੰਗੇ ਆ ਫਿਰ ਬੰਦੇ ਸਾਰੇ ਚੰਗੇ ਮਿਲਦੇ ਨੇ ਤੇ ਸਾਡੀ ਕਿਸਮਤ ਵੀ ਇਦਾਂ ਦੀ ਹੈ ਅਸੀਂ ਚੰਗਾ ਬਣ ਕੇ ਚੱਲਦੇ ਆ ਤੇ ਸਾਨੂੰ ਫਿਰ ਨਾਲ ਦੇ ਬੰਦੇ ਵੀ ਚੰਗੇ ਲੱਭਦੇ ਨੇ। ਹੁਣ ਮੈਂ ਚੱਲਾਂ ਰੂਪ ਤੇ ਬੰਦੇ ਮੇਰੇ ਕੰਮ ਕਰਨ ਦੇ ਨੇ ਠੀਕ ਹੈ ਤੇ ਆਪਾਂ ਹੁਣ ਉੱਥੇ ਚੱਲਦੇ ਆ। ਇਹ ਲੋੜ ਹੈਗੀ ਏ ਆ ਲੈ ਫੜੋ ਦੇਖੋ ਸਵੀਟ ਘੱਟਾ ਪੈ ਗਿਆ ਦੇਣਾ ਕਦੀ ਭੈਣ ਕੇ ਦੇਣਾ ਮੇਰੇ ਕੋਲ ਪਈ ਹੈ ਬੁਝੋ ਸਵੀਟ ਉਹ ਤੈਨੂੰ ਪਤਾ ਮੈਸੀ ਸਟੋਰ ਨੇ ਭੈਣ ਚ ਕਮੈਂਟ ਕੀਤਾ ਆਪਣੇ ਤੇ ਮੈਸੀ ਨੇ ਮੈਂ ਸਟੋਰ ਆਪਾਂ ਇੱਦਾਂ ਸੰਭਾਲ ਕੇ ਰੱਖਣੇ ਨੇ ਵਾਸਤੇ ਫਿਰ ਉਹੀ ਲਾਣੇ ਕਿਉਂਕਿ ਹੈਗੇ ਮਾਰਬਲ ਮੇਰੇ ਹਾਲ ਵਿੱਚ ਜਿਹੜਾ ਲਾਇਆ ਇਹਨਾਂ ਨੇ ਗੁੱਡ ਕੁਆਲਿਟੀ ਲੈ ਮੈਂ ਲੈ ਕੇ ਭੈਣ ਕਹੇ ਬੰਦਿਆਂ ਦੀ ਅੱਖਾਂ 'ਚ ਨਾ ਘੱਟਾ ਬਹੁਤ ਪੈਂਦੇ ਆਏ ਕਿ ਹਵਾ ਚੱਲਦੀ ਨੇ ਛੱਤ ਤੇ ਤੇ ਮੈਂ ਕਹਿੰਦੇ ਭਾਈ ਐਨਕਾਂ ਲਿਆ ਦੇ ਤੇ ਮੈਂ ਚਲੋ ਐਨਕ ਲਿਆ ਦਿੰਦੇ ਕਿਉਂਕਿ ਅੱਖਾਂ ਦੀ ਸੇਫਟੀ ਪਹਿਲਾਂ ਨਹੀਂ ਤੇ ਫਿਰ ਵੀ ਚੱਕਰ ਪੈ ਜਾਂਦਾ ਹੈ ਫਿਰ ਟਾਈਮ ਖਰਾਬ ਹੁੰਦਾ ਹੋਰ। ਲੈ ਵੀ ਟਾਇਰ ਫਲੈਟ ਹੋ ਗਿਆ ਅੱਜ ਇੰਨਾ ਸ਼ੁਕਰ ਹੀ ਕਿ ਪੰਪ ਪਿਆ ਸੀ ਹਵਾਲਾ ਵਿੱਚ ਆਈ ਹੋਪ ਮਾੜੀ ਮੋਟੀ ਗੈਸ ਵੀ ਦੇਗੀ ਤੇ ਮੈਂ ਜਗ੍ਹਾ ਆਪਣੇ ਜਿੱਥੋਂ ਪੈਂਚਰ ਲੱਗਦਾ ਤੇ ਪਹੁੰਚ ਜਾਗਾ। ਲਾ ਮਿੱਤਰ ਪਿਆਰਿਓ ਮੈਂ ਦੇ ਟਾਇਰ ਅੱਗੋਂ ਘਸ ਗਏ ਸੀ ਇੱਕ ਅਲਾਈਨਮੈਂਟ ਕਰਵਾਉਣੀ ਹੈ ਤੇ ਮੈਂ ਹੁਣ ਟਾਇਰ ਸਾਰੇ ਚੇਂਜ ਕਰਵਾਉਣੇ ਕਿਉਂਕਿ ਵੱਡੇ ਦੀ ਇੱਕ ਕੰਪਲੇਂਟ ਆ ਰਹੀ ਸੀ ਭਾਂਜੇ ਦੀ ਕੰਪਲੇਂਟ ਆ ਰਹੀ ਸੀ ਤੇ ਮਾਮਾ ਜੀ ਟਾਇਰ ਜਿਹੜੇ ਨਾ ਘਸਣ ਦੇ ਨੇ ਅੰਦਰੋਂ ਤੇ ਮੈਂ ਕਿਹਾ ਚੱਲ ਆਪਾਂ ਚੇਂਜ ਕਰਵਾ ਦਿੰਦੇ ਜਿੰਨਾ ਟਾਈਮ ਨਿਕਲਦਾ ਕਰ ਲੈਂਦੇ ਹਾਂ ਬਾਅਦ 'ਚ ਫਿਰ ਆਪਾਂ ਵੇਚਦੇ ਹਾਂ ਤੇ ਇਹਨੇ ਚੱਕ ਦੇ ਪਏ ਲੈ ਵੀ ਮਿੱਤਰ ਪਿਆਰਿਓ ਨਵੇਂ ਬੂਟ ਪਵਾ ਛੱਡੇ ਨੇ ਗੱਡੀ ਨੂੰ ਹੁਣ ਛਾਲਾ ਮਾਰੀ ਪੂਰਾ ਸੀਜ਼ਨ ਰਾਈਟ ਨਵੇਂ ਬੂਟ ਪਵਾ ਛੱਡੇ ਨੇ ਵੈਨ ਦੇ ਨਵੇਂ ਟਾਇਰ ਪਵਾਏ ਸੀ ਤੇ ਪਿਛਲੀ ਵਾਰ ਟਾਇਰ ਪਵਾਏ ਸੀ ਤੇ ਸਾਨੂੰ ਦਿਮਾਗ ਨੇ ਕਿ ਅਲਾਈਨਮੈਂਟ ਵੀ ਕਰਵਾਉਣੀ ਪੈਣੀ ਸੀ ਤੇ ਆਪਾਂ ਕਰਵਾਈ ਨਹੀਂ ਹੈਗੀ ਤੇ ਸਾਰੇ ਟਾਇਰ ਖਰਾਬ ਹੋ ਗਏ ਤੇ ਮੇਰੇ ਖਿਆਲ 6 ਮਹੀਨੇ ਬਾਅਦ ਫਿਰ ਨਵੇਂ ਪਵਾਏ ਨੇ ਤੇ ਹੁਣ ਆਪਾਂ ਅਲਾਈਨਮੈਂਟ ਕਰਵਾਉਣ ਲੱਗੇ ਟਾਇਰ ਕਿਦੋਂ ਪਵਾਏ ਤੇ ਅਲਾਈਨਮੈਂਟ ਇੰਨਾ ਕਰਵਾਉਣਾ ਹੈ ਪਿਛਲੇ ਹਫ਼ਤੇ ਆਏ ਪਰਸੋਂ ਆਏ ਪਰਸੋਂ ਵੀ ਆਏ ਤੇ ਅਲਾਈਨਮੈਂਟ ਕਰਵਾਉਣ ਤੇ ਕਹਿੰਦੇ ਸਮਾਨ ਬੜਾ ਤੁਹਾਡੀ ਵੈਨ ਦੇ ਵਿੱਚ ਆਏ ਉਹ ਤੇ ਫਿਰ ਹੁਣ ਲੱਗੇ ਨੇ
ਕਾਲਾ ਕਹਿੰਦਾ ਮੈਨੂੰ ਵੇਚਦੇ ਨਵੀਂ ਲੈ ਕੇ ਆਓ। ਲੈ ਵੀ ਮਿੱਤਰ ਪਿਆਰਿਓ ਅਲਾਈਨਮੈਂਟ ਗਵੈਨ ਦੀ ਹੋ ਗਈ ਏ ਤੇ ਹੁਣ ਮੈਂ ਇਹਦਾ ਨਾ ਇੱਕ ਲਾਕ ਸੈੱਟ ਕਰਵਾਉਣਾ ਹੈ। ਇਹ ਬਾਈ ਲਾਕ ਨਹੀਂ ਹੁੰਦੀ, ਖੁੱਲ ਜਾਂਦੀ ਆਪੇ ਹੀ ਜਲਦੀ ਸੀ ਏ। ਟਾਇਰ ਮੈਂ ਨਵੇਂ ਪਵਾ ਛੱਡੇ ਹੁੰਦੇ ਨੇ, ਪਿਛਲੇ ਅੱਗੇ ਕਰਵਾਤੇ ਤੇ ਪਿਛਲੇ ਨਵੇਂ ਪਵਾ ਛੱਡੇ ਤੇ ਇਹ ਹੁਣ ਟਾਈਮ ਸਹੀ ਕੱਢਦੇ ਹੀ। ਬਾਕੀ ਇਹ ਲੱਗੇ ਨਾ ਜਿਹੜਾ ਜੰਗਾਲ ਲੱਗ ਕੇ ਖੜੀ ਰਹੀ ਨਾ ਸਨੋ ਦੇ ਵਿੱਚ ਤੇ ਜੰਗਾਲ ਲੱਗ ਗਿਆ। ਹੁਣ ਮੇਰਾ ਇਰਾਦਾ ਏ ਇਹਨੂੰ ਨਾ ਇੱਕ ਵਾਰੀ ਨਾ ਪੇਂਟ ਭਰਵਾ ਦੇਣਾ ਹੈ ਨਾ, ਜਿੱਥੇ ਲੋੜ ਹੈ ਹੁਣ ਲਿਆ ਕੇ ਨਾ ਤੇ ਮੇਰਾ ਇਰਾਦਾ ਸਪਰੇਅ ਮਾਰਦੀ ਇਹਨੂੰ ਇੱਕ ਵਾਰੀ, ਫਿਰ ਸਹੀ ਹੋ ਜਾਏਗਾ ਨਾ। ਇੱਕ ਸਪੈਂਡ ਕੋ ਬੈਲਟ ਹੈਗੀ, ਇੱਕ ਲੋਕ ਨਹੀਂ। ਮੈਂ ਹੁਣ ਹੈਲਮਟ ਲੈ ਕੇ ਬੈਲਟ ਲੈ ਕੇ ਤੇ ਕਹਿੰਦੇ ਵੀ ਬਰਸ਼ ਲਿਆ ਕੇ ਦੇ ਸਾਨੂੰ, ਤੇ ਮੈਂ ਚੱਲ ਮੈਂ ਲਿਆ ਦਿੰਦਾ ਵਾ। ਤੇ ਇੱਕ ਥਿਨਰ ਮੰਗਣ ਦੇ ਕਹਿੰਦੇ ਪੇਂਟ ਨਾਲ ਹੱਥ ਉੱਤ ਭਰ ਜਾਂਦੇ ਨੇ, ਉਹ ਲੈ ਕੇ ਆਇਆ। ਲੂਸੀ ਵੇਅਰ ਦਾ ਬੈਲਟ, ਓਕੇ, ਬੈਲਟ ਐਂਡ ਹੈਲਮਟ। Thinner. Okay. You have the gloves, right? Yeah. You have gloves, right? Okay, let me keep those gloves. Keep this one, okay? He's scrapper. He was. Okay. This is good. This. What you go? Good, right? Good. Huh? One for you. Take duct tape. Okay. Thinner, put thinner side. Okay. Huh? You need now? Helmet, okay? You want to start paint primer after lunch or? No. Huh? No finito.